ਕਉ ਤਲ ਗੁਰ ਸੇਵੀਐ ਅਹਨ ਅਹਨ ਸੁਸਹਿਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਾਮ ਦੀ ਨੂਰ ਅਰਸਾਉ ਪੁਰਸਾਉ ਝਟੀਐ ਤੁਧ ਜਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਜਿਸ ਪਾਸ ਬਹਿਠਿਆ ਸੋਹੀ ਐ ਸਭਨਾ ਦਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਕਬੀਰ ਮੁਕਤ ਦੁਆਰਾ ਸੰਕੁੜਾ ਰਾਈ ਦਸਮੈ ਪਾਏ ਮਨ ਤਉ ਮੈ ਗਲ ਹੋਏ ਰਹਾ ਨਿਕਸਿਆ ਕਿਉਂ ਕਰ ਜਾਏ ਕਬੀਰ ਮੁਕਤ ਦੁਆਰਾ ਸੰਕੁੜਾ ਰਾਈ ਦਸਵੈ ਪਾਏ ਮਨ ਤਉ ਮੈਂ ਗਲ ਹੋਏ ਰਹਾ ਨਿਕਸਿਆ ਕਿਉਂ ਕਰ ਜਾਏ ਐਸਾ ਸਤਿਗੁਰ ਜੇ ਬਿਲੈ ਤੁਠਾ ਕਰੇ ਪਸਾਉ ਮੁਕਤ ਦੁਆਰਾ ਮੋਕਲਾ ਸਹਿਜ ਆਵੋ ਜਾਓ ਮਹੱਲਾ ਤੀਜਾ ਨਾਨਕ ਮੁਕਤ ਦੁਆਰਾ ਅਤ ਨੀਕਾ ਨਾਨਾ ਹੋਏ ਸੋ ਜਾਏ ਹਉ ਮੈਂ ਮਨ ਅਸਥੂਲ ਹੈ ਕਿਉਂ ਕਰ ਵਿੱਚ ਦੇ ਜਾਏ ਸਤਿਗੁਰ ਮਿਲਿਆ
ਹਉ ਮੈਂ ਗਈ, ਜੋਤ ਰਹੀ ਸਭ ਆਏ, ਇਹੋ ਜੀਉ ਸਦਾ ਮੁਕਤ ਹੈ, ਸਹਿਜ ਰਹਿਆ ਸਮਾਏ, ਪੌੜੀ ਪ੍ਰਭ ਸੰਸਾਰ ਉਪਾਇ ਕੈ, ਵਸ ਆਪਣੈ ਕੀਤਾ, ਗਣਤ ਪ੍ਰਭੁ ਨਾ ਪਾਈਐ, ਦੂਜੈ ਪਰਮੀਤਾ, ਸਤ ਗੁਰ ਮਿਲਿਆ ਜੀਵਤ ਮਰੈ, ਬੁਝ ਸੱਚ ਸਮੀਤਾ, ਸਭ ਦੇ ਹਉ ਮੈਂ ਖੋਈਐ, ਹਰ ਮੇਲ ਮਿਲੀਤਾ, ਸਭ ਕਿਛ ਜਾਣੈ ਕਰੇ ਆਪ, ਆਪੇ ਵੇਗ ਸੀਤਾ, ਸਭ ਦੇ ਹਉ ਮੈਂ ਖੋਈਐ, ਹਰ ਮੇਲ ਮੇਲੀਤਾ, ਸਭ ਕਿਛ ਜਾਣੈ ਕਰੇ ਆਪ, ਆਪੇ ਵੇਗ ਸੀਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ ਕਬੀਰ ਮੁਕਤ ਦੁਆਰਾ ਸੰਕੁੜਾ, ਰਾਈ ਦਸਵੇਂ ਭਾਈ, ਮਨ ਤਉ ਮੈਗਲ ਹੋਏ ਰਹਾ, ਨਿਕਸਿਆ ਕਿਉ ਕਰ ਜਾਏ, ਰਾਗ ਗੁਜਰੀ ਦੀ ਵਾਰ ਦੀ ਚੌਥੀ ਪੌੜੀ ਸਲੋਕਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।